दूरदर्शन देख रहे सारे ही दर्शकों का स्वागत है। तुसी देख रहे हो प्रोग्राम नारी मंच ते मैं हां नेहा मनहास। नारी मंच ओ मंच है जिस दे विच असीं औरतां नाल संबंधित वख-वख विषयां उत्ते गलबात करते हैं, विचार चर्चा करते हैं ते कोशिश करते हैं हमेशा कि इस मंच राहीं औरतां दी आवाज़ नूं होर बुलंद किया जाए। पर अज दा जिहड़ा साडा विषय है ओ है सुपणिआं नूं लै के, सुपने जो माँ बाप अपने बच्चों के लिए देखते हैं तो उन्होंने सुपनों का की असर पैंता उन्होंने बच्चों पर। जिमें कि सानू सब पता है जब भी बच्चा कोई जमद किसी घर के उसकी पहली किलकारी तो ही जो माँ बाप ने सोच लेंगे ने कि वह व्डा होकर की करेगा या अपने सपने बुन लेंगे ने। सो जरा अज का सा विषय है वह है माँ बाप के सुपने बच्चों पर असर। सो इस विषय उत्ते साडे नाल जो गल करन लई मौजूद ने इत्थे आर्ची सहगल जी जो कि मैनेजिंग डायरैक्टर ने एक स्कूल दे ते मोटिवेशनल स्पीकर ने और एजुकेशनिस्ट ने, तुहाडा बहुत बहुत स्वागत है। थैंक यू। सो जेकर तुसी भी साडे इस विषय ते गलबात करना चाहते हो, विचार चर्चा करना चाहते हो ते हिस्सा बनना चाहते हो इस विषय का, सो साडे फोन नंबरस ने तुसी सानू फोन कर सकते हो। साडे नंबरस ने 0181 281 42 61 0181 281 42 64। सो प्रोग्राम की शुरुआत करते हैं। सो आरची जी, मेरा सब तो पहला सवाल यह है कि इस कॉम्पीटिशन के जमाने के माँ बाप का सुपने लैना कितना जरूरी है? नमस्कार जी। हाँ जी नेहा, बच्चे जड़े ने वो माँ बाप का एक हिस्सा ही ने जी, तो माँ बाप को हक है उन्होंने सुपन देखने का। एक इंसान अपनी पूरी जिंदगी जींदा है, बहुत सपने देखता है, बहुत सारे पूरे होंगे और बहुत सारे नहीं पूरे होंगे, बिल्कुल। और जो उस इंसान का एक बच्चा होंगे वो उस सारे सपने दोबारा देखता है, जो कि बहुत नेचुरल है। बट जिस तरह कहा जाता है, एक बड़ी फेमस सेइंग है, अ विश विदाउट अ गोल विदाउट अ प्लान इज जस्ट अ विश। ठीक है। सो उस सपने नू प्लान करना, उस सपने लई अपने बच्चे की काबिलियत देखनी और फिर उस बच्चे लई एक रस्ता तैयार करना, यह पेरेंटली बहुत जरूरी है। सपने दे नाल नाल यह देखना कि बच्चे विच की पोटेंशियल है, उस सपने नू लेके बच्चा की चाहता है और उन्हें राइट गाइडेंस देनी और उदे लिए एक रस्ता तैयार करना कि वह सपना पूरा कर सके। तो किस तरह के जो सपने माँ बाप देखते हैं आजकल अपने बच्चों के लिए? बहुत देखते हैं। मैं आई कम अक्रॉस बड़े माँ बाप रोज़ मिलते हैं क्योंकि मेरा काम ही बच्चों नाल डील करना है। बड़ा अच्छा लगता है उन्होंने देख के, बड़ा टचिंग भी लगता है। कोई चाहता है मेरा बच्चा क्रिकेटर बने, बहुत अच्छा है, उसका हक है सोचना अपने बच्चे लिए। कोई चाहता है मेरा बच्चा डॉक्टर बने, इंजीनियर बने, एक्टर बने, बहुत कुछ चाहते हैं पेरेंट्स। और वो बहुत ज़्यादा अज का जो पेरेंट है वो बहुत शिद्दत नाल लग्या होया है क्योंकि पेरेंट्स भी अवेयर ने, ग्रैंड पेरेंट्स भी अवेयर ने, पूरी फैमिली का एक प्रोजेक्ट होंदा एक बच्चा जो मैं देख रही हूँ। और उस प्रोजेक्ट ले हर हर कोई ने, हर किसी फैमिली मैंबर ने अपनी प्रायोरिटी बच्चे नूं रखा होया। सो आई एम श्योर जिस तरीके नाल पेरेंट्स लगे हुए ने डेफिनेटली इन्हां दे बच्चे अचीव करनगे। पर किन्ना क सही है जिहड़े माँ बाप का अपने बच्चों तो ज़्यादा उम्मीदा रखना? हाँ जी, अनरियलिस्टिक होना तो बहुत गलत है। समटाइम्स आई सी इट कि टेलिंग द फिश टू क्लाइंब द ट्री और फिर परेशान होना कि असी मछली नू कहिए पेड़ चढ़ जा और फिर असी परेशान होइए, उन्हू कोसीए या आप दुखी होइए कि यह पेड़ नहीं चढ़ पा रही, नॉट रियलाइजिंग कि वो मछली पेड़ चढ़न लई बनी नहीं है। सिमिलरली हर बच्चे नू परमात्मा ने कुछ खूबियां कुछ कमियां देके भेजे है, सानू खूबियां उहदी तलाश करनी जरूरी है और उन्हूं तराशन दी लोड़ है खूबियां नू तलाश करके, और जिहड़ी कमियां है उन्हां नू एक्सेप्ट करन दी बहुत जरूरी है। बिल्कुल, हर बच्चा हर चीज़ हर टैलेंट नाल पैदा नहीं होया है, यह समझना पेरेंट दे लई बहुत ज़्यादा जरूरी है। अच्छा, हुण सवाल यह है कि इन्हां सुपनिआं दा, माँ बाप दे सुपनिआं दा बच्चिआं उत्ते की असर पैंदा है? बहुत असर आंदा है। बहुत छोटी एज देखो स्कूल्स विच कॉम्पीटिशन होंदे ने, फैंसी ड्रैस कॉम्पीटिशन, स्पीच कॉम्पीटिशन, डांस कॉम्पीटिशन, और पेरेंट नू लगता है कि मैं अगर एक पर्टिकुलर चीज़ बच्चे लिए सोच ली है बच्चा हुण बिल्कुल उस तरह परफॉर्म करे, वो नहीं हुंदा है। एक तो पेरेंट डिसअपॉइंट हुंदा है, घर के माहौल खराब होते देख रहे हैं असी, या तो ब्लेम गेम चल जाती है पेरेंट्स के विच, ए बहुत हो जाता है। फिर बच्चे नू चाहते ना चाहते पेरेंट बहुत ब्लेम कर देता है। बहुत बड़ी मैं देखती हूँ छोटे छोटे बच्चे, तुम्हें फर्स्ट आना है, तुम फर्स्ट क्यों नहीं आए? हर चीज़ विच बच्चा फर्स्ट नहीं आ सकता और फर्स्ट आना जरूरी भी नहीं है। अज तुसी अगर असी जीवनियाँ पढ़िए जिहड़े सक्सैसफुल लोग ने, अगर उन्हां दी ऑटोबायोग्राफीज पढ़िए तुसी, देखो वो कोई भी बहुत हाई अचीवर्स नहीं सीगे। अगर अज कोई सुपरस्टार है तो वह बचपन विच
ਪੜ੍ਹਾਈ ਦੇ ਵਿੱਚ ਅਸੀਂ ਕਹਿ ਸਕਦੇ ਨਹੀਂ, ਪੜ੍ਹਾਈ ਵਿੱਚ ਵੀ ਕੀ ਉਹ ਸਟੇਜ ਤੇ ਸ਼ਾਇਦ ਪਰਫਾਰਮ ਉਹਨੇ ਕੀਤਾ ਹੀ ਨਹੀਂ ਸੀਗਾ। ਅਗਰ ਅੱਜ ਕੋਈ ਬਹੁਤ ਅਸੀਂ ਡਾਕਟਰਸ ਦੇਖ ਰਹੇ ਹਾਂ, ਇੰਜੀਨੀਅਰਸ ਦੇਖ ਰਹੇ ਹਾਂ, ਜੋ ਵੀ ਆਪਣੀ ਫੀਲਡ 'ਚ ਹੈ, ਜ਼ਰੂਰੀ ਨਹੀਂ ਕਿ ਬਚਪਨ 'ਚ ਹੀ ਉਹ ਬਹੁਤ ਜ਼ਿਆਦਾ ਇਹੀਓ ਸਭ ਉਹਨਾਂ ਦੀ ਉਪਲਬਧੀਆਂ ਬਚਪਨ ਸੀ ਵਿੱਚ ਵੀ ਸੀਗੀਆਂ। ਸੋ ਇਹ ਐਕਸੈਪਟ ਕਰਕੇ ਚੱਲਣਾ ਚਾਹੀਦਾ ਕਿ ਬਹੁਤ ਸਾਰੇ ਜਿਹੜੀ ਖੂਬੀ ਹੈ ਉਹ ਨਿਕਲਦੇ ਨਿਕਲਦੇ ਬੱਚੇ ਦੀ ਨਿਕਲਦੀ ਹੈ। ਤੁਸੀਂ ਹਰ ਚੀਜ਼ ਵਿੱਚ ਕਿ ਆਫਟਰ ਆਲ ਇੱਕ ਸਕੂਲ ਹੈ ਜਾਂ ਇੱਕ ਮੀਡੀਅਮ ਹੈ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਮੀਡੀਅਮਸ ਹੋ ਗਏ ਨੇ ਜਿੱਥੇ ਡਿਫਰੈਂਟ ਤਰ੍ਹਾਂ ਦੇ ਕੰਪੀਟੀਸ਼ਨਸ ਹੋ ਰਹੇ ਨੇ, ਕਲਾਸਿਸ ਹੋ ਰਹੀਆਂ ਨੇ, ਹਰ ਜਗ੍ਹਾ ਨਾ ਤੁਸੀਂ ਬੱਚੇ ਨੂੰ ਲੈ ਕੇ ਜਾਓ, ਹਰ ਜਗ੍ਹਾ ਨਾ ਪੁਸ਼ ਕਰੋ, ਆਪਣੇ ਬੱਚੇ ਦਾ ਥੋੜ੍ਹਾ ਇੰਟਰਸਟ ਦੇਖੋ ਔਰ ਉਸ ਅਕੋਰਡਿੰਗਲੀ ਬੱਚੇ ਨੂੰ ਉਹਦੇ ਵਿੱਚ ਸ਼ਾਮਿਲ ਕਰੋ ਔਰ ਉਹਨੂੰ ਤਰਾਸ਼ਣ ਦੀ ਕੋਸ਼ਿਸ਼ ਕਰੋ। ਕਿੰਨਾ ਕੁ ਜੋ ਮਾਨਸਿਕ ਸਥਿਰਤਾ ਬੱਚੇ ਦੀ ਇਸ ਤੋਂ ਵਿਗੜਦੀ ਹੈ ਜਦੋਂ ਬਹੁਤ ਜ਼ਿਆਦਾ ਪ੍ਰੈਸ਼ਰ ਪੈਂਦਾ ਹੈ, ਬਹੁਤ ਜ਼ਿਆਦਾ ਵਿਗੜਦੀ ਹੈ। ਬਹੁਤ ਜਿਹੜੇ ਸਟੇਬਲ ਬੱਚੇ ਨੇ ਉਹ ਵੀ ਅਸੀਂ ਦੇਖਦੇ ਹਾਂ ਕਿ ਬੜੇ ਸ਼ੇਕੀ ਹੋ ਜਾਂਦੇ ਨੇ। ਉਹਨਾਂ ਦਾ ਪੇਰੈਂਟ ਵਿਚਾਰਾ, ਪੇਰੈਂਟ ਕਹਾਂਗੀ ਮੈਂ, ਵਿਚਾਰਾ ਪੇਰੈਂਟ ਟਰਾਈ ਕਰ ਰਿਹਾ ਕਿ ਮੈਂ ਉਹ 'ਚ ਕੌਨਫੀਡੈਂਸ ਬਿਲਡਅਪ ਕਰਾਂ, ਪਰ ਉਹਨੂੰ ਇੰਨਾ ਕੁ ਕੌਨਸ਼ੀਅਸ ਕਰ ਦਿੰਦਾ ਉਹ ਆਪਣੇ ਬੱਚੇ ਨੂੰ ਕਿ ਕੌਨਫੀਡੈਂਟ ਹੋਣ ਦੇ ਬਜਾਏ ਬੱਚਾ ਆਪਣੇ ਗਰੂਪ ਵਿੱਚ ਚਲਾ ਜਾਂਦਾ ਹੈ, ਉਹ ਜ਼ਿਆਦਾ ਕੌਨਸ਼ੀਅਸ ਹੋ ਜਾਂਦਾ ਹੈ, ਉਹਦੀ ਸਾਈਕੋਲੋਜੀਕਲ ਡਿਵੈਲਪਮੈਂਟ 'ਤੇ ਡੈਫੀਨੇਟਲੀ ਅਸਰ ਪੈਂਦਾ। ਜੀ ਜੀ, ਸੋ ਅੱਜ ਜੀ ਅਸੀਂ ਜ਼ਰੂਰ ਇਸ ਗੱਲ 'ਤੇ ਵਾਪਸ ਆਵਾਂਗੇ, ਪਰ ਸਾਡੇ ਵਿਹੜੇ ਇੱਕ ਫੋਨ ਕਾਲ ਆਈ ਹੈ। ਜੀ ਹੈਲੋ, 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 ਹੈਲੋ ਜੀ, ਲੱਗਦਾ ਹੈ ਕੁਛ ਤਕਨੀਕੀ ਜਿਹੜੀ ਹੈ ਪ੍ਰੋਬਲਮ ਆ ਚੁੱਕੀ ਹੈ। ਅਸੀਂ ਗੱਲ ਕਰ ਰਹੇ ਸਥਿਰਤਾ ਦੇ ਜਿਹੜੇ ਬੱਚਿਆਂ ਦੀ ਹੈ, ਸੋ ਕਿਸ ਹਿਸਾਬ ਦੀ ਜਿਹੜੀ ਉਹਨਾਂ ਦੀ ਮਾਨਸਿਕ ਸਥਿਰਤਾ ਬਣ ਜਾਂਦੀ ਹੈ ਕਿ ਉਹ ਹਰ, ਕਈ ਵਾਰ ਬੱਚੇ ਆਪਾਂ ਦੇਖਦੇ ਹਾਂ ਕਿ ਐਗਜ਼ਰਸ਼ਨ 'ਚ ਆ ਜਾਂਦੇ ਆ, ਹੈ ਨਾ, ਫਰਸਟ੍ਰੇਟ ਹੋ ਜਾਂਦੇ ਇਹਨਾਂ ਚੀਜ਼ਾਂ। ਡੈਫੀਨੇਟਲੀ ਬੱਚੇ ਐਸਕੇਪਿਜ਼ਮ ਵਿੱਚ ਵੀ ਆ ਜਾਂਦੇ ਨੇ। ਅੱਜ ਕੱਲ੍ਹ ਤੁਸੀਂ ਪੀਡੀਆਟ੍ਰੀਸ਼ੀਅਨਸ ਨੂੰ ਪੁੱਛੋ, ਬਹੁਤ ਸਾਰੇ ਕੇਸਿਸ ਹੋ ਰਹੇ ਨੇ, ਬੱਚੇ ਪੇਟ ਦਰਦ ਦੀ ਕੰਪਲੇਂਟ ਕਰ ਰਹੇ ਨੇ ਔਰ ਜਦੋਂ ਟੈਸਟ ਹੁੰਦਾ ਕੁਛ ਵੀ ਨਹੀਂ, ਇਟ ਇਜ਼ ਓਨਲੀ ਐਨਜ਼ਾਈਟੀ। ਸੋ ਬੱਚਿਆਂ ਵਿੱਚ ਐਨਜ਼ਾਈਟੀ ਬਹੁਤ ਵੱਧ ਰਹੀ ਹੈ, ਸੋ ਉਹਦੇ ਲਈ ਪੇਰੈਂਟ ਨੂੰ ਬਹੁਤ ਧਿਆਨ ਨਾਲ ਚਾਹੀਦਾ। ਪੇਰੈਂਟ ਨੂੰ ਪਾਰਟੀਸੀਪੇਸ਼ਨ ਬੱਚੇ ਦੀ ਹਰ ਚੀਜ਼ ਵਿੱਚ ਬਹੁਤ ਅੱਛੀ ਗੱਲ ਹੈ, ਬੜੀ ਐਂਥੂਜ਼ੀਆਸਟਿਕ ਪਾਰਟੀਸੀਪੇਸ਼ਨ ਹੋਣੀ ਚਾਹੀਦੀ ਹੈ। ਪੇਰੈਂਟ ਨੂੰ ਬੱਚੇ ਨੂੰ ਇੰਜੋਏ ਕਰਾਉਣਾ ਚਾਹੀਦਾ ਉਸ ਪਾਰਟੀਸੀਪੇਸ਼ਨ ਨੂੰ, ਖੁਦ ਇੰਜੋਏ ਕਰਨਾ ਚਾਹੀਦਾ, ਰਿਜ਼ਲਟ ਉੱਪਰ ਇੰਨਾ ਫੋਕਸ ਨਹੀਂ ਕਰਨਾ ਚਾਹੀਦਾ। ਮਾਂ ਬਾਪ ਦੀ ਇੰਨੀ ਮਜਬੂਰੀ ਕਿਉਂ ਬਣ ਚੁੱਕੀ ਹੈ? ਮਾਂ ਬਾਪ ਆਪਣੀ ਜਗ੍ਹਾ ਬਿਲਕੁਲ ਠੀਕ ਨੇ। ਦੇਖੀਏ, ਹੁਣ ਤੁਸੀਂ, ਅਸੀਂ ਡਿਫਰੈਂਟ ਪ੍ਰੈਸ਼ਰਸ ਔਰ ਐਕਸਪੈਕਟੇਸ਼ਨਸ ਔਰ ਡ੍ਰੀਮਸ ਬੜੇ ਡਿਫਰੈਂਟ ਸਫੇਅਰਸ ਹੋ ਗਏ ਨੇ, ਬੜਾ ਲਾਰਜਰ ਇੱਕ ਟੋਪਿਕ ਹੈ, ਟਾਈਮ ਸ਼ਾਇਦ ਘੱਟ ਹੈ ਬਟ ਬਹੁਤ ਲਾਰਜ ਟੋਪਿਕ ਹੈ। ਮਾਂ ਬਾਪ ਦੀ ਮਜਬੂਰੀ ਇਸ ਤਰ੍ਹਾਂ ਬਣ ਚੁੱਕੀ ਹੈ ਕਿ ਇੰਨਾ ਜ਼ਿਆਦਾ ਕੰਪੀਟੀਸ਼ਨ ਹੈ, ਰਾਈਟ, ਇਨਸੈਕਿਉਰਿਟੀ ਬਹੁਤ ਵੱਧ ਚੁੱਕੀ ਹੈ, ਇਨਫਲੇਸ਼ਨ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋ, ਪੇਰੈਂਟ ਨੂੰ ਪਤਾ ਹੈ ਕਿ ਅਗਰ ਬੱਚਾ ਅਚੀਵ ਨਹੀਂ ਕਰੇਗਾ ਉਹ ਲਾਈਫ ਵਿੱਚ ਇੱਕ ਅੱਛੀ ਲਾਈਫ ਨਹੀਂ ਬਿਤਾ ਪਾਏਗਾ। ਆਪਣੀ ਲਾਈਫ ਵਿੱਚ ਜੋ ਲਗਜ਼ਰੀਜ਼ ਪੇਰੈਂਟ ਚਾਹੁੰਦਾ ਹੈ ਉਹਨੂੰ ਮਿਲਣ, ਜੋ ਲਾਈਫ ਵਿੱਚ ਕੰਫਰਟ ਮਿਲਣ, ਉਹ ਕੰਫਰਟ ਉਹ ਨਹੀਂ ਪਾ ਸਕੇਗਾ। ਉਸ ਕਰਕੇ ਇੱਕ ਪੇਰੈਂਟ ਦੀ ਡੈਸਪਰੇਸ਼ਨ ਬਣ ਜਾਂਦੀ ਹੈ ਕਿ ਮੇਰਾ ਬੱਚਾ ਸਕਸੈਸਫੁਲ ਹੋਣਾ ਚਾਹੀਦਾ ਜੀ। ਸੋ ਇਹ ਪੇਰੈਂਟ ਦਾ ਇੱਕ ਰਾਈਟ ਹੈ, ਜਸਟੀਫਾਈਡ ਹੈ ਜੀ। ਸੋ ਸਾਡੇ ਵੇਲੇ ਇੱਕ ਹੋਰ ਫੋਨ ਕਾਲ ਆਈ ਹੈ, ਆਪਾਂ ਰਿਸੀਵ ਕਰਦੇ ਹਾਂ ਜੀ। ਹੈਲੋ, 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 ਹਾਂਜੀ ਜੀ, ਸਰੂਪ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੈਲੋ, ਹੈਲੋ, ਅਸੀਂ ਤੁਹਾਡੀ ਆਵਾਜ਼ ਸੁਣ ਸਕਦੇ ਹਾਂ, ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ। ਹੈਲੋ, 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 ਸਰੂਪ ਜੀ ਅਸੀਂ ਤੁਹਾਡੀ ਆਵਾਜ਼ ਸੁਣ ਸਕਦੇ ਹਾਂ, ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ। ਮੈਨੂੰ ਲੱਗਦਾ ਕੁਛ ਤਕਨੀਕੀ ਪ੍ਰੋਬਲਮ ਹੈ, ਅਸੀਂ ਫਿਰ ਆਪਣੇ ਦੁਬਾਰਾ ਵਿਸ਼ੇ ਤੇ ਆਉਂਦੇ ਹਾਂ। ਸੋ ਮਾਂ ਬਾਪ ਨੂੰ ਕਿੰਨਾ ਕੁ ਸਮਝਣਾ ਚਾਹੀਦਾ ਕਿ ਹਰ ਇੱਕ ਬੱਚੇ ਦੀ ਜਿਹੜੀ ਕੈਪੇਬਿਲਿਟੀ ਹੈ, ਜਿਹੜੀ ਮਾਹਰਤਾ ਹੈ, ਉਹ ਵੱਖ ਵੱਖ ਹੁੰਦੀ ਹੈ ਵੱਖ ਵੱਖ ਖਿੱਤਿਆਂ ਦੇ ਵਿੱਚ। ਨੇਹਾ, ਤੁਸੀਂ ਦੇਖੋ ਮਾਂ ਬਾਪ ਕੀ ਕਰਨ, ਜਦੋਂ ਬੱਚੇ ਦਾ ਇੱਕ ਕਰੀਅਰ ਬਿਲਡਿੰਗ ਟਾਈਮ ਆਉਂਦਾ ਉਸੇ ਲਈ ਬੱਚੇ ਦੀ ਟੀਨੇਜ ਆਉਂਦੀ ਹੈ। ਹੁਣ ਬੱਚਾ ਨਹੀਂ ਸਮਝ ਸਕਦਾ ਉਹਦੇ ਲਈ ਕੀ ਠੀਕ ਹੈ, ਉਸ ਲਈ ਬੱਚੇ 'ਤੇ ਉੱਪਰ ਪੀਅਰ ਪ੍ਰੈਸ਼ਰ ਹੈ, ਬੱਚੇ ਨੂੰ ਡਿਸਟਰੈਕਸ਼ਨਸ, ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਡਿਸਟਰੈਕਸ਼ਨ ਨੇ, ਤੁਸੀਂ ਦੇਖੋ। ਅਤੇ ਉਸ ਵੇਲੇ ਪੇਰੈਂਟ ਨੂੰ ਇੱਕ ਲੀਡ ਲੈਣੀ ਪੜਦੀ ਹੈ, ਔਰ ਜੋ ਕਿ ਬਹੁਤ ਸਹੀ ਹੈ ਕਿ ਪੇਰੈਂਟ ਬੱਚੇ ਦੀ ਲਾਈਫ ਦੀ ਕਮਾਨ ਆਪਣੇ ਹੱਥ 'ਚ ਪਕੜ ਲੈਂਦਾ ਜੀ। ਉਸ ਟਾਈਮ ਤੱਕ ਲੱਕੀਲੀ ਪੇਰੈਂਟ ਨੂੰ ਪਤਾ ਹੁੰਦਾ ਹੈ ਕਿ ਮੇਰਾ ਬੱਚਾ ਐਕੇਡੈਮਿਕਲੀ ਕਿਸ ਜਗ੍ਹਾ 'ਤੇ ਹੈ, ਉਹਨੂੰ ਜਿਸ ਜਿਸ ਜਗ੍ਹਾ 'ਤੇ ਬਹੁਤ ਇੰਪਰੂਵਮੈਂਟ ਦੀ ਲੋੜ ਹੈ, ਪੇਰੈਂਟ ਉਹਨੂੰ ਬਿਲਕੁਲ ਉਸ ਤਰ੍ਹਾਂ ਦੀ ਅਸਿਸਟੈਂਸ ਦੇ ਸਕਦਾ ਹੈ, ਸਪੋਰਟ ਸਿਸਟਮ ਪ੍ਰੋਵਾਈਡ ਕਰ ਸਕਦਾ ਹੈ ਔਰ ਉਹਨੂੰ ਉਸ ਲੈਵਲ ਤੱਕ ਲਿਆ ਸਕਦਾ ਹੈ, ਔਰ ਜੋ ਕਿ ਬਹੁਤ ਜ਼ਰੂਰੀ ਹੈ। ਇੱਥੇ ਅਸੀਂ ਪੇਰੈਂਟ ਇੰਟਰਵੈਂਸ਼ਨ ਬਹੁਤ ਸਹੀ ਕਹਾਂਗੇ, ਦੇਰ ਇਜ਼ ਅ ਡਿਫਰੈਂਸ, ਇੱਕ 3 ਸਾਲ ਦੇ ਉੱਪਰ ਬੱਚੇ ਉੱਪਰ ਪ੍ਰੈਸ਼ਰ ਔਰ ਇੱਕ 13 ਸਾਲ ਦੇ ਬੱਚੇ ਉੱਪਰ ਪ੍ਰੈਸ਼ਰ, ਰਾਈਟ? ਅਤੇ 3 ਸਾਲ 'ਤੇ ਜਿਹੜੀ ਚੀਜ਼ ਅਨਰੀਅਲਿਸਟਿਕ ਹੈ, 13 ਸਾਲ ਉੱਪਰ ਉਹ ਰੀਅਲਿਸਟਿਕ ਹੈ। ਬਿਲਕੁਲ, 3 ਸਾਲ ਦੇ ਬੱਚੇ ਨੂੰ ਬਾਹਰ ਪਾਰਕ ਵਿੱਚ ਸੜਕ ਦੇ ਉੱਪਰ ਖੇਡਣਾ ਬਹੁਤ ਜ਼ਰੂਰੀ ਹੈ, ਜਿੰਨਾ ਖੇਡ ਔਰ ਉਹਨੂੰ
ਪ੍ਰੈਸ਼ਰ ਤੋਂ ਬਹੁਤ ਦੂਰ ਰੱਖਣਾ ਜ਼ਰੂਰੀ ਹੈ, ਲੇਕਿਨ 13 ਸਾਲ ਦੇ ਬੱਚੇ ਨੂੰ ਪ੍ਰੈਸ਼ਰ ਨਾਲ ਇੰਟਰੋਡਿਊਸ ਕਰਨਾ ਬਹੁਤ ਜ਼ਰੂਰੀ ਹੈ। ਅਗਰ ਪੇਰੈਂਟ ਉਸ ਵੇਲੇ ਉਹਦੇ ਲਈ ਇੱਕ ਨਕਸ਼ਾ ਨਹੀਂ ਬਣਾਏਗਾ ਜਿਸ 'ਤੇ ਉਹ ਚੱਲ ਸਕੇ, ਬੱਚੇ ਨੂੰ ਨਹੀਂ ਪਤਾ ਚੱਲੇਗਾ। ਸੋ ਪੇਰੈਂਟ ਔਰ ਐਜੂਕੇਸ਼ਨ ਸਿਸਟਮ ਇੱਕ ਨਕਸ਼ਾ ਤਿਆਰ ਕਰਦੇ ਨੇ ਜਿਹਦੇ 'ਤੇ ਚੱਲ ਕੇ ਬੱਚਾ ਆਪਣੀ ਮੰਜ਼ਿਲ 'ਤੇ ਪਹੁੰਚ ਸਕੇ। ਅਤੇ ਮਾਂ ਬਾਪ ਔਰ ਪੇਰੈਂਟਸ ਔਰ ਬੱਚਿਆਂ ਦੇ ਵਿੱਚ ਇਹ ਗੱਲਾਂ ਹੋਣੀਆਂ ਕਿੰਨੀਆਂ ਜ਼ਰੂਰੀ, ਕਲੀਅਰ ਹੋਣੀਆਂ ਕਿੰਨੀਆਂ ਜ਼ਰੂਰੀ ਨੇ ਕਿ ਬੱਚੇ ਆਪਣੇ ਸੁਪਨੇ ਵੇਖਦੇ ਨੇ, ਉਹਨਾਂ ਦੀ ਆਪਣੀ ਕੈਪੇਬਿਲਿਟੀਜ਼ ਹੈ ਔਰ ਮਾਂ ਬਾਪ ਆਪਣੇ ਸੁਪਨੇ ਵੇਖਦੇ ਨੇ, ਕਿਸ ਤਰ੍ਹਾਂ ਕਲੀਅਰ ਹੋਣ ਇਹਨਾਂ ਚੀਜ਼ਾਂ ਤੋਂ? ਕਮਿਊਨੀਕੇਸ਼ਨ ਇਜ਼ ਦ ਕੀ। ਪੇਰੈਂਟ ਔਰ ਬੱਚਿਆਂ ਦੇ ਵਿੱਚ ਓਪਨ ਕਮਿਊਨੀਕੇਸ਼ਨ ਬਹੁਤ ਜ਼ਰੂਰੀ ਹੈ, ਜੋ ਕਿ ਬਹੁਤ ਜ਼ਿਆਦਾ ਪੇਰੈਂਟਸ ਦੇ ਹੱਥ ਵਿੱਚ ਹੈ। ਅੱਜ ਕੱਲ੍ਹ ਘੱਟ ਵੀ ਹੈ ਇਸ ਚੀਜ਼ ਕਹਿ ਸਕਦੇ ਹਾਂ। ਹਾਂਜੀ, ਕਹਿ ਵੀ ਸਕਦੇ ਹਾਂ, ਬਿਕੋਜ਼ ਜਦੋਂ ਤੁਸੀਂ ਬੱਚੇ 'ਤੇ ਕੋਈ ਬਹੁਤ ਜਦੋਂ ਗਰੋ ਕਰ ਰਹੇ ਹੈ, ਇਹ ਸਭ ਉਹਦੇ ਪੈਦਾ ਹੁੰਦੇ ਸ਼ੁਰੂ ਹੋ ਜਾਂਦਾ, ਜਦੋਂ ਉਹਦੀ ਤੁਸੀਂ ਗਲਤੀ 'ਤੇ ਬਹੁਤ ਜ਼ਿਆਦਾ ਰਿਐਕਟ ਕਰੋਗੇ। ਅਗੇਨ ਮੈਂ ਕਹਾਂਗੀ, ਇੱਕ 3 ਸਾਲ ਦੀ ਗਲਤੀ ਔਰ 13 ਸਾਲ ਦੀ ਗਲਤੀ ਵਿੱਚ ਫਰਕ ਹੈ। ਤੁਸੀਂ ਉਹ ਪੌਦੇ ਨੂੰ ਰਾਈਟ, ਸ਼ੁਰੂ ਤੋਂ ਰਾਈਟ ਨਰਚਰਿੰਗ ਦਿਓ, ਉਹਦਾ ਆਪਣੇ ਵਿੱਚ ਫੇਥ ਬਣਾਓ। ਉਹਨੂੰ ਪਤਾ ਹੋਏ ਕਿ ਅਗਰ ਮੈਂ ਕਿਤੇ ਵੀ ਗਿਰ ਰਿਹਾ ਤਾਂ ਮੈਨੂੰ ਸੰਭਾਲਣ ਵਾਲੇ ਮਾਂ ਬਾਪ ਬੈਠੇ ਨੇ, ਅਗਰ ਮੇਰੀ ਕੋਈ ਗਲਤੀ ਹੋ ਜਾਂਦੀ ਹੈ ਤਾਂ ਮੈਂ ਉਹਨਾਂ ਕੋਲ ਕਨਫਾਈਡ ਕਰ ਸਕਦਾ ਬਿਨਾਂ ਕਿਸੇ ਡਰ ਤੋਂ। ਫਿਰ ਅਗਰ ਇਸ ਤਰ੍ਹਾਂ ਦਾ ਬੱਚੇ ਨੂੰ ਇੱਕ ਫੇਥ ਮਿਲ ਜਾਏ, ਉਹ ਪੇਰੈਂਟ ਤੋਂ ਕਦੀ ਗੱਲ ਕੋਈ ਨਹੀਂ ਛੁਪਾਏਗਾ ਔਰ ਉਹ ਬਹੁਤ ਹੱਦ ਤੱਕ ਗਲਤ ਨਹੀਂ ਜਾ ਸਕਦਾ। ਜੀ, ਮਾਂ ਬਾਪ ਤਾਂ ਹਰ ਇੱਕ ਮਾਂ ਬਾਪ ਇਹੀ ਚਾਹੁੰਦਾ ਸਾਡਾ ਬੱਚਾ ਜਿਹੜਾ ਹੈ ਨਾ ਹਮੇਸ਼ਾ ਵਧੀਆ ਪੋਜੀਸ਼ਨ ਤੇ ਪਹੁੰਚੇ, ਬਟ ਉਹਨਾਂ ਦਾ ਡਰ ਇਹ ਹੁੰਦਾ ਹੈ ਕਿ ਕਿਤੇ ਉਹ ਗਲਤ ਰਾਹ ਤੇ ਨਾ ਪੈ ਜਾਏ। ਬਿਲਕੁਲ ਠੀਕ ਹੈ। ਸੋ ਬੱਚੇ ਕਿਸ ਤਰ੍ਹਾਂ ਸਹੀ ਰਾਹ ਚੁਣਨ ਔਰ ਕੌਣ ਉਹਨਾਂ ਨੂੰ ਗਾਈਡ ਕਰੇ? ਦੇਖੋ, ਬੱਚਿਆਂ ਲਈ ਤੇ ਸਹੀ ਰਸਤਾ ਹੈ ਹੀ ਮਾਂ ਬਾਪ ਜੀ। ਕਹਿੰਦੇ ਆ, ਲਾਈਫ ਡਜ਼ਨਟ ਕਮ ਵਿਦ ਅ ਮੈਨੂਅਲ, ਇਟ ਕਮਸ ਵਿਦ ਪੇਰੈਂਟਸ। ਸੋ ਆਪਣੇ ਪੇਰੈਂਟਸ ਦੀ ਗਾਈਡੈਂਸ 'ਤੇ ਡਿਪੈਂਡ ਕਰਨਾ ਬਹੁਤ ਜ਼ਰੂਰੀ ਹੈ। ਪੀਅਰ ਪ੍ਰੈਸ਼ਰ 'ਚ ਨਹੀਂ ਆਉਣਾ ਚਾਹੀਦਾ, ਬਿਕੋਜ਼ ਅਗਰ ਇੱਕ ਬੱਚੇ ਲਈ ਇੱਕ ਉਹਦੀ ਹੀ ਉਮਰ ਦਾ ਹਮ ਉਮਰ ਹੈ, ਉਹਨੂੰ ਕਿਸ ਤਰ੍ਹਾਂ ਗਾਈਡ ਕਰ ਸਕਦਾ? ਉਹਨੂੰ ਉਹਦੇ ਟੀਚਰਸ, ਉਹਦਾ ਸਕੂਲ, ਉਹਦੇ ਪੇਰੈਂਟਸ, ਉਹਦੀ ਫੈਮਿਲੀ ਹੀ ਗਾਈਡ ਕਰ ਸਕਦੀ। ਜੀ ਜੀ, ਸਾਡੇ ਵੇਲੇ ਇੱਕ ਹੋਰ ਫੋਨ ਕਾਲ ਆਈ ਹੈ, ਅਸੀਂ ਉਮੀਦ ਕਰਦੇ ਇਸ ਵਾਰ ਜੁੜੇ। ਜੀ, ਹੈਲੋ। ਹੈਲੋ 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 ਹਾਂਜੀ ਮੈਡਮ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ ਕੁਲਵੰਤ ਕੌਰ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਪਣਾ ਸਵਾਲ ਰੱਖ ਸਕਦੇ ਹੋ। ਹਾਂਜੀ ਜੀ, ਜਿਹੜਾ ਦੂਸਰਾ ਤੁਸੀਂ ਅੱਜ ਦੇ ਵਿਸ਼ੇ ਦਾ ਕਰ ਰਹੇ ਨਾ, ਉਹ ਬਹੁਤ ਵਧੀਆ ਜੀ, ਸ਼ੁਕਰੀਆ। ਹਾਂਜੀ, ਤੁਹਾਡਾ ਸਵਾਲ ਕੀ ਹੈ? ਹਾਂਜੀ, ਜਿੱਦਾਂ ਮਤਲਬ ਮਾਂ ਬਾਪ ਦੇ ਸੁਪਨੇ ਹੁੰਦੇ ਸਾਡਾ ਬੱਚਾ ਵੀ ਸਹੀ ਮਤਲਬ ਵੀ ਨੌਕਰੀ ਤੇ ਲੱਗੇ ਜੀ। ਹਾਂਜੀ, ਸਾਨੂੰ ਬਹੁਤ ਵਧੀਆ ਲੱਗਾ ਸਾਡਾ ਪ੍ਰੋਗਰਾਮ ਜੀ। ਜੀ ਸ਼ੁਕਰੀਆ ਜੀ, ਸ਼ੁਕਰੀਆ। ਹਾਂਜੀ, ਸੋ ਉਹ ਬਿਲਕੁਲ ਹਰ ਮਾਂ ਬਾਪ ਜਿੱਦਾਂ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਹੈ ਨਾ ਸਹੀ ਰਾਹ ਤੇ ਪੈ ਕੇ ਔਰ ਵਧੀਆ ਮੁਕਾਮ ਹਾਸਿਲ ਕਰੇ। ਸੋ ਮੈਨੂੰ ਲੱਗਦਾ ਉਹਨਾਂ ਦਾ ਸਵਾਲ ਕੁਛ ਇਸ ਤਰ੍ਹਾਂ ਦਾ ਸੀਗਾ। ਹਾਂ, ਉਹ ਐਪਰੀਸ਼ੀਏਟ ਕਰ ਰਹੇ ਸੀ, ਥੈਂਕ ਯੂ ਵੈਰੀ ਮੱਚ, ਸ਼ੋ ਉਹਨਾਂ ਨੂੰ ਪਸੰਦ ਆਇਆ। ਹਾਂਜੀ ਬਿਲਕੁਲ, ਬਿਕੋਜ਼ ਅਸੀਂ ਪੇਰੈਂਟ ਐਸਪੀਰੇਸ਼ਨ ਨੂੰ ਕ੍ਰਿਟੀਸਾਈਜ਼ ਨਹੀਂ ਕਰ ਸਕਦੇ ਹਾਂ, ਪੇਰੈਂਟ ਹੀ ਸਹੀ ਜਾਣਦਾ ਬੱਚੇ ਲਈ, ਲੇਕਿਨ ਪੇਰੈਂਟ ਦੀ ਵੀ ਕਈ ਵਾਰੀ ਨੌਲੇਜ ਲਿਮਿਟਡ ਹੁੰਦੀ ਹੈ, ਤਾਂ ਹੀ ਸ਼ਾਇਦ ਇਹੋ ਜਿਹੇ ਪ੍ਰੋਗਰਾਮਸ ਬਣੇ ਨੇ। ਸੋ ਇੱਕ ਰਾਈਟ ਬੈਲੈਂਸ ਦੇ ਨਾਲ, ਜਿਸ ਤਰ੍ਹਾਂ ਕਿ ਮੈਂ ਪਹਿਲੇ ਵੀ ਕਿਹਾ, ਇੱਕ ਪੇਰੈਂਟ ਦੇ ਜਿਹੜਾ ਪੇਰੈਂਟ ਹੈ ਉਹ ਆਰਕੀਟੈਕਟ ਹੈ ਆਪਣੇ ਬੱਚੇ ਦੀ ਡੈਸਟੀਨੀ ਦਾ, ਰਾਈਟ? ਬਿਲਕੁਲ ਆਰਕੀਟੈਕਟ ਹੈ ਔਰ ਉਹ ਬਿਲਕੁਲ ਆਪਣੇ ਬੱਚੇ ਦੀ ਡੈਸਟੀਨੀ ਨੂੰ ਬਿਲਕੁਲ ਡਿਫਾਈਨ ਕਰ ਸਕਦਾ ਹੈ। ਹਰ ਪੇਰੈਂਟ ਨੂੰ ਇਹ ਮੌਕਾ ਵੀ ਮਿਲਣਾ ਚਾਹੀਦਾ ਹੈ। ਔਰ ਯੈਸ, ਅਸੀਂ ਕਹਿੰਦੇ ਹਾਂ ਬੱਚਿਆਂ ਨੂੰ ਗਾਈਡੈਂਸ, ਪੇਰੈਂਟ ਨੂੰ ਰਾਈਟ ਗਾਈਡੈਂਸ ਮਿਲਣਾ ਬਹੁਤ ਜ਼ਰੂਰੀ ਹੈ। ਸੋ ਪੇਰੈਂਟ ਨੂੰ ਵੀ ਗਾਈਡੈਂਸ ਲੈਣੀ ਚਾਹੀਦੀ ਹੈ, ਕਰੀਅਰ ਕਾਉਂਸਲਰਸ ਨੇ, ਐਂਡ ਹੋਰ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਹੈਲਪ ਹੋ ਚੁੱਕੀ ਹੈ। ਯੂ ਸੀ, ਈਵਨ ਸਾਈਕੋਲੋਜੀਕਲੀ, ਫੈਕਚੁਅਲੀ ਬਹੁਤ ਤਰ੍ਹਾਂ ਦੇ ਕਾਉਂਸਲਰਸ ਅਵੇਲੇਬਲ ਨੇ। ਸੋ ਰਾਈਟ ਫਰੋਮ ਦਾ ਬਿਗਨਿੰਗ, ਅਗਰ ਪੇਰੈਂਟ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਆਉਂਦੀ ਹੈ ਆਪਣੇ ਬੱਚੇ ਨੂੰ ਹੈਂਡਲ ਕਰਨ ਲਈ, ਉਹਨੂੰ ਜੋ ਵੀ ਉਸ ਫੀਲਡ ਦਾ ਐਕਸਪਰਟ ਲੱਗਦਾ, ਉਹਨੂੰ ਉਹ ਤੋਂ ਜ਼ਰੂਰ ਹੈਲਪ ਲੈਣੀ ਚਾਹੀਦੀ ਹੈ। ਤੁਸੀਂ ਜਿਸ ਤਰ੍ਹਾਂ ਪਹਿਲੇ ਵੀ ਜ਼ਿਕਰ ਕੀਤਾ ਕਿ ਡੀਲ ਕਰਦੇ ਹੋਏ ਹੈ ਨਾ ਇਸ ਤਰ੍ਹਾਂ ਦੇ ਪੇਰੈਂਟਸ ਦੇ ਨਾਲ, ਸੋ ਮੇਨ ਪ੍ਰੋਬਲਮ ਜਿਹੜੀਆਂ ਆਉਂਦੀਆਂ ਆ, ਤੁਹਾਨੂੰ ਲੱਗਦਾ ਕਿ ਜ਼ਿਆਦਾ ਪ੍ਰੋਬਲਮਸ ਕਿਸ ਚੀਜ਼ ਨੂੰ ਲੈ ਕੇ ਆਉਂਦੀਆਂ? ਇਹ ਬੱਚੇ ਸੁਣਦੇ ਨਹੀਂ ਹੈ ਗੱਲ ਉਹਨਾਂ ਦੀ? ਨਹੀਂ, ਐਸਾ ਨਹੀਂ ਹੈ। ਪੇਰੈਂਟ ਐਸਪੀਰੇਸ਼ਨ, ਪੇਰੈਂਟ ਦੇ ਸੁਪਨੇ, ਵਰਡ ਹੁੰਦੇ, ਉਹ ਵਰਡ ਹੁੰਦੇ ਨੇ, ਜੋ ਕਿ ਬਹੁਤ ਜਾਇਜ਼ ਹੈ। ਮੈਨੂੰ ਦੇਖ ਕੇ ਬਹੁਤ ਟੱਚਿੰਗ ਲੱਗਦਾ ਹੈ ਜਦੋਂ ਮੈਂ ਮਦਰਸ ਨੂੰ ਦੇਖਦੀ ਹਾਂ, ਬਹੁਤ ਟੱਚਿੰਗ ਲੱਗਦਾ ਹੈ, ਜੋ ਕਿ ਮੈਨੂੰ ਬਹੁਤ ਜਾਇਜ਼ ਲੱਗਦਾ ਹੈ। ਬਸ ਇਹ ਲੱਗਦਾ ਇਹਨਾਂ ਨੂੰ ਗਾਈਡੈਂਸ ਦੀ ਜ਼ਰੂਰਤ ਹੈ, ਹੋਰ ਕੁਛ ਨਹੀਂ ਹੈ। ਦੇ ਆਰ ਰਾਈਟ, ਜੋ ਚਾਹੁੰਦੀਆਂ ਨੇ, ਅਗਰ ਉਹ ਕੁਛ ਵੀ ਆਪਣੇ ਬੱਚੇ ਲਈ ਚਾਹੁੰਦੀ ਹੈ ਇੱਕ ਮਦਰ, ਉਹਦਾ ਹੱਕ ਹੈ, ਬਹੁਤ ਸਹੀ ਹੈ। ਬਸ ਉਹਨੂੰ ਇੱਕ ਰਾਈਟ ਗਾਈਡੈਂਸ ਦੀ ਜ਼ਰੂਰਤ ਹੈ ਕਿ ਉਹ ਕਿੰਨਾ ਜ਼ਿਆਦਾ ਪੁਸ਼ ਕਰੇ ਬੱਚੇ ਨੂੰ ਔਰ ਕਿਤੇ ਰੁਕ ਜਾਏ। ਬੱਚਾ ਕਿਸ ਤਰ੍ਹਾਂ ਕਿੰਨੇ ਕਿਸ ਹੱਦ ਤੱਕ ਇਸ ਚੀਜ਼ ਨੂੰ ਸਮਝਦਾ ਹੈ ਕਿ ਉਸਦੇ ਮਾਂ ਬਾਪ ਉਸ ਚੀਜ਼ ਲਈ ਵਰਡ ਨੇ, ਪਰ ਚਾਹੁੰਦੇ ਇਹੀ ਨੇ ਕਿ ਉਹ ਵਧੀਆ ਮੁਕਾਮ ਤੇ ਪਹੁੰਚੇ। ਇੱਕ ਜਨਰੇਸ਼ਨ ਗੈਪ ਤੇ ਹਮੇਸ਼ਾ ਰਹਿੰਦਾ ਹੈ, ਰਾਈਟ? ਜਦੋਂ ਬੱਚੇ ਦੇ ਕੁਝ ਕੰਫਰਟ ਜ਼ੋਨ ਤੋਂ ਬਾਹਰ ਜਾਂਦਾ ਹੈ, ਫਿਰ ਬੱਚੇ ਨੂੰ ਉਹ ਪ੍ਰੈਸ਼ਰ ਲੱਗਦਾ ਹੈ। ਬਟ ਸਾਨੂੰ ਇਹ ਵੀ ਪਤਾ, ਲਾਈਫ ਦੀ ਅਚੀਵਮੈਂਟ
ਕੰਫਰਟ ਜ਼ੋਨ ਤੋਂ ਬਾਹਰ ਹੀ ਹੁੰਦੀ ਹੈ, ਠੀਕ ਹੈ। ਸੋ ਇੱਕ ਲਾਈਨ ਆਫ ਬੈਲੈਂਸ ਡਰਾ ਕਰਨਾ ਸਿਰਫ ਜ਼ਰੂਰੀ ਹੈ। ਪੇਰੈਂਟ ਅੱਛਾ, ਅੱਜ ਦਾ ਪੇਰੈਂਟ ਬਹੁਤ ਅੱਛਾ ਰੋਲ ਅਦਾ ਕਰ ਰਿਹਾ ਹੈ। ਜੀ ਜੀ, ਆਰ ਜੀ ਦੇ ਤੁਹਾਡਾ ਬਹੁਤ ਬਹੁਤ ਸਵਾਗਤ, ਸ਼ੁਕਰੀਆ, ਧੰਨਵਾਦ, ਤੁਸੀਂ ਇੱਥੇ ਆਏ ਸਾਡੇ ਨਾਲ ਗੱਲਬਾਤ ਕੀਤੀ ਔਰ ਬਹੁਤ ਜਿਹੜੀ ਜਾਣਕਾਰੀ ਦਿੱਤੀ ਹੈ ਔਰ ਦੱਸਿਆ ਕਿ ਕਿਸ ਤਰ੍ਹਾਂ ਮਾਂ ਬਾਪ ਔਰ ਬੱਚੇ ਨੂੰ ਆਪਣੇ ਜਿਹੜੇ ਕਮਿਊਨੀਕੇਸ਼ਨ ਹੈ ਉਹ ਬਣਾ ਕੇ ਰੱਖਣਾ ਚਾਹੀਦਾ ਹੈ ਨਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ, ਥੈਂਕ ਯੂ ਸੋ ਮਚ। ਥੈਂਕ ਯੂ ਜੀ।